So ਗੱਡੀਆਂ ਦੀ prices are going to increase. That's just going to happen. that's ਸਾਨੂੰ ਵੀ ਪਤਾ. F-150 ਦੇ ਉੱਤੇ ਸੀਗਾ ਕਿ ਇਹਦੀ ਹੁਣ ਜਿਹੜੀ ਹੈ ਸਪਲਾਈ ਉਹ ਘਟਦੀ ਜਾ ਰਹੀ ਆ ਤੇ ਟੈਰਿਫਾਂ ਦੇ ਕਰਕੇ ਫਿਰ ਜਦੋਂ ਹੁਣ ਨਵੀਂ ਸਪਲਾਈ ਆਏਗੀ ਉਹ ਬਹੁਤ ਮਹਿੰਗੇ ਹੋਣਗੇ 35-40% ਵੱਧ ਜਾਣੀ ਹੈ ਵਹੀਕਲ ਦੀ ਪ੍ਰਾਈਸ ਵਾਹ which is too much ਬਟ ਫੋਰਡ ਵਾਲਿਆਂ ਨੇ ਕੀ ਕੀਤਾ ਹੁਣ ਯੂਐਸ ਤੋਂ ਅਲੱਗ-ਅਲੱਗ ਟਰੱਕਾਂ ਵਿੱਚ ਲੋਡ ਕਰਕੇ ਵਹੀਕਲ ਸਾਰੇ ਕੈਨੇਡਾ ਵਿੱਚ ਭੇਜਦੇ ਪਏ ਹੈਗੇ ਆ ਬਿਫੋਰ ਟੈਰਿਫਸ ਕਿ ਵੀ ਸਾਰੇ ਵਹੀਕਲ ਇੱਕ ਵਾਰੀ ਕੈਨੇਡਾ ਪਹੁੰਚ ਜਾਣ ਉਹ ਦੀ ਜਿਹੜੀ parts assembly ਹੈ ਉਹ 6 ਵਾਰੀ border cross ਕਰਦੀ ਹੈ 6 ਵਾਰੀ every time it goes back and forth from the Canadian borders from Oakville down to Michigan. ਹੁਣ ਤੁਸੀਂ ਹਿਸਾਬ ਲਾ ਲਓ ਅਗਰ ਹਰ ਵਾਰੀ ਹਰ ਗੇੜੇ ਚ ਹਰ ਗੇੜੇ ਚ ਅਗਰ ਟੈਰਿਫ ਲਾਤਾ ਸੋ ਇਜ਼ ਇਟ ਈਜ਼ੀਅਰ ਕਿ ਤੁਸੀਂ ਇੱਕ ਪਲਾਂਟ ਬੰਦ ਕਰਕੇ ਤੁਸੀਂ ਯੂਐਸ ਸ਼ਿਫਟ ਕਰ ਜਾਓ ਇਨ 90 ਡੇਜ਼ ਜਿਹੜੇ ਹੁਣ ਉਹ ਓਕਵਿਲ ਚ ਆਪਣੇ ਕੈਨੇਡੀਅਨ ਜਿਹੜੇ ਭੈਣ ਭਰਾ ਹੈਗੇ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਕੀ ਉਹਨਾਂ ਦੀ ਜੌਬ ਲਾਸ ਤਾਂ ਹੋਈ ਜਾਣੀ ਹੈ ਹਾਊ ਆਰ ਟੈਰਿਫਸ ਅਫੈਕਟਿੰਗ ਦੀ ਕਾਸਟ ਐਂਡ ਅਵੇਲੇਬਿਲਿਟੀ ਆਫ ਪਾਰਟਸ ਐਂਡ ਸਰਵਿਸਿਜ਼ ਜਿਹੜੀਆਂ ਐਗਜ਼ਿਸਟਿੰਗ ਓਨਰਸ ਨੇ ਉਹਨਾਂ ਦੇ ਵਾਸਤੇ $120-150 ਸੀਗਾ now can go up to like $200 for a simple oil change. ਕਿਹੜੇ ਵਹੀਕਲਸ ਇੰਪੈਕਟ ਹੋ ਰਹੇ ਨੇ ਇਸ ਵੇਲੇ ਕਿ ਸਾਰੇ ਹੀ ਹੋ ਰਹੇ ਨੇ ਆਹ ਦੋ ਵਹੀਕਲਾਂ ਤੇ ਆਪਣਾ ਕੋਈ ਟੈਰਿਫ ਦਾ ਇਫੈਕਟ ਨਹੀਂ ਹੋਣਾ ਹੈਗਾ ਕੋਈ ਪ੍ਰਾਈਸ ਇਹਨਾਂ ਦੀ ਚੇਂਜ ਨਹੀਂ ਹੋਣੀ ਹੈਗੀ Mercedes has announced that they're going to absorb the cost of the 25% tariffs. A lot of brands or a lot of makes nameplates of vehicles might be discontinued. Last year ਆਪਣੀ ਗੱਡੀ ਬੁੱਕ ਕਰਾਈ ਸੀ ਅਜੇ ਤੱਕ ਉਹ ਡਿਲੀਵਰ ਨਹੀਂ ਹੋਈ ਪਰ ਹੁਣ ਜਦੋਂ ਡਿਲੀਵਰ ਹੋਏਗੀ ਉਹਦੀ ਪ੍ਰਾਈਸ ਦੇ ਉੱਤੇ ਅਸਰ ਪਏਗਾ ਪਰਸੋਂ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਡੋਨਲਡ ਟਰੰਪ ਦੀ ਸਰਕਾਰ ਵੱਲੋਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਟੈਰਿਫ ਲਗਾਏ ਜਾ ਰਹੇ ਨੇ ਸਾਡੀ ਆਟੋ ਇੰਡਸਟਰੀ ਦੇ ਉੱਤੇ ਅੱਜ ਵੀ ਖਬਰ ਆਪਾਂ ਸਵੇਰੇ ਵੀ ਸਾਂਝੀ ਕੀਤੀ ਕਿ ਕੁਝ ਰਿਲੀਫ ਦੇਣ ਦੀ ਵਿਚਾਰ ਕੀਤੀ ਜਾ ਰਹੀ ਹੈ ਟੈਂਪਰੇਰੀਲੀ ਉਹਨਾਂ ਨੂੰ ਹਾਲਟ ਕਰਨ ਦੀ ਗੱਲ ਕਰ ਰਿਹਾ ਹੈ ਅਤੇ ਅੱਜ ਦੀ ਇਸ ਗੱਲਬਾਤ ਉੱਤੇ ਬੇਨਤੀ ਅਸੀਂ ਕੀਤੀ ਹੈ ਕੰਟਰੀ ਹੈਲਥ ਫੋਰਡ ਤੋਂ ਅਸਿਸਟੈਂਟ GM ਸਨੀ ਬਰਾੜ ਜੀ ਨੂੰ ਅੱਜ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਉਹਨਾਂ ਦੇ ਨਾਲ ਅੰਸ਼ ਅੱਜ ਸਾਡੇ ਮਹਿਮਾਨ ਨੇ ਅਸੀਂ ਗੱਲ ਕਰਾਂਗੇ ਜਿਹੜੇ ਟੈਰਿਫ ਇੰਪੈਕਟ ਹੈ ਸਾਡੀਆਂ ਕਾਰਾਂ ਦੇ ਉੱਤੇ ਉਹ ਕਿਸ ਤਰ੍ਹਾਂ ਸਾਡੇ ਸਾਹਮਣੇ ਆਵੇਗਾ ਆਉਂਦੇ ਦਿਨਾਂ ਦੇ ਵਿੱਚ ਇਸ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਅਤੇ ਦੋਵੇਂ ਮਹਿਮਾਨ ਮੇਰੇ ਨਾਲ ਸਟੂਡੀਓ ਦੇ ਵਿੱਚ ਸਨੀ ਬਰਾੜ ਜੀ ਤੁਹਾਡਾ ਸਵਾਗਤ ਵੈਲਕਮ ਵੈਰੀ ਗੁੱਡ ਮਾਰਨਿੰਗ ਜੀ ਆਇਆਂ ਨੂੰ Very good morning. Thank you ਤੁਹਾਡਾ ਬਹੁਤ ਕਿ ਤੁਸੀਂ ਸਾਡਾ ਇੰਨਾ ਮਾਣ ਰੱਖਿਆ and brought us in to speak to such an important topic. ਜੀ ਬਹੁਤ ਮਿਹਰਬਾਨੀ ਜਿਹੜਾ ਹੁਣ ਟੈਰਿਫਸ ਹੈਗੇ it's become such a focal point. ਜੀ ਬਿਲਕੁਲ Right. ਅੰਸ਼ ਤੁਹਾਡਾ ਵੀ ਸਵਾਗਤ ਜੀ ਆਇਆਂ ਨੂੰ ਵੈਲਕਮ ਥੈਂਕ ਯੂ ਸੋ ਮਚ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਮਿਹਰਬਾਨੀ ਥੈਂਕ ਯੂ ਅਤੇ ਤੁਹਾਡੇ ਤੋਂ ਹੀ ਸ਼ੁਰੂ ਕਰਦੇ ਹਾਂ ਜੀ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਜਿਹੜੇ US ਮੇਡ ਵਹੀਕਲਸ ਆ ਜੇ ਉਹ ਕੈਨੇਡਾ 'ਚ ਆਉਂਦੇ ਆ ਅਤੇ ਅਸੀਂ ਟੈਰਿਫ ਲਾ ਦੇਣੇ ਆ ਅਤੇ ਜੇ ਉੱਧਰ ਨੂੰ ਜਾਂਦੇ ਆ ਅਤੇ ਉਹਨਾਂ ਨੇ ਟੈਰਿਫ ਲਾ ਦੇਣੇ ਆ ਸੋ ਸਿਚੁਏਸ਼ਨ ਕੀ ਬਣ ਰਹੀ ਹੈ Rishi ji, situations like this. Right now, when Canada made apne kole any automobile company heni. Ji. Right now, there's not very many plants. Even with Ford, jira apna plant ote Oakville che hega, o sirf parts banaunda. O gaddiyan nahi assemble karda. Ji. So when it comes to American made, ਜਿਹੜੇ American manufacturing ote honi chahiye, that is what Trump is trying to do. Is saying कि सारा manufacturing America च होए and auto fair tariff नहीं लगदे. But इथे डूंगी गल आहावा कि sure जेरी गड्डियां हैगियां they can be made in the States, but जेरी all the parts on ने जेरी right down to the semiconductors, the microchips, all on the foreign nation च. They're being imported in. So with those being imported in, jeri hon thousands jeri parts hunde ne, those all are being tariffed. Ote 25%, yeah, hon China di up to see dekhiyo. Oh yeah, it's a mess. Ke kite tak onne hon tariff late. Ji. So all jeri nikki cheejan jeri hon gaddi nu banaundiyan, agar o mengi hogi, फिर गड्डी अपने आप महंगी हो ही जानी है. So right now Trump ने की क्या होया कि they're doing a 90-day delay and allowing automakers hon paji apne kole hon 17 dealerships ne. Right, we have 10 different brands, so all those brands together
are all facing the same challenges. कि हुन अगर आप गड्डी अमेरिका चे or Canada चे लेके आंदे that's not American made, you're going to get tariffed on that. And ਜਿਹੜੀ parts ਆਉਂਦੀਆਂ ਨੇ ਉਹਦਾ ਕੀ ਹੈਗਾ, like even down to servicing the vehicle, maintaining the vehicle, ਉਹ ਸਾਰੀ ਮਹਿੰਗਾਈ ਹੋਈ ਜਾਣੀ ਹੈ. ਜੀ ਤੇ ਅੰਸ਼ ਤੁਸੀਂ ਵੀ ਸਾਨੂੰ ਥੋੜਾ ਜਿਹਾ ਦੱਸੋ ਕਿ ਜਿਹੜੇ ਇਹ ਜਿਵੇਂ ਬਰਾੜ ਜੀ ਨੇ ਦੱਸਿਆ ਸਾਨੂੰ ਜਿਹੜੇ ਅਸੀਂ ਪਾਰਟਸ ਬਣਾਉਂਦੇ ਆ ਉਹ ਬੈਕ ਐਂਡ ਫੋਰਥ ਫਿਟ ਕਈ ਵਾਰੀ ਆਉਂਦੇ ਆ ਬਾਰਡਰ ਕ੍ਰਾਸ ਕਰਦੇ ਆ ਕਿ ਇੱਕੋ ਵਾਰੀ ਚ ਸਪੋਜ਼ ਸਾਡੇ ਕੋਲ ਅਸੀਂ ਪਾਰਟ ਬਣਾ ਲਿਆ ਫਿਰ ਉਧਰ ਚਲਾ ਗਿਆ ਉਹ ਬਾਰ-ਬਾਰ ਵੀ ਆਉਂਦਾ ਸਾਡੇ ਕੋਲ ਟਰੈਵਲ ਕਰਦਾ. ਹੁਣ ਜਿਵੇਂ ਭਾਜੀ ਐਜ਼ ਆਫ ਰਾਈਟ ਨਾਓ ਜਦ ਵਹੀਕਲ ਇੱਕ ਮੈਨੂਫੈਕਚਰ ਹੁੰਦਾ ਵਿਚ ਇਜ਼ ਇਨ US ਜਿਵੇਂ ਤੁਸੀਂ ਮੈਕਸੀਕੋ ਤੋਂ ਪਾਰਟਸ ਲੈ ਕੇ US 'ਚ ਜਾਂਦੇ ਹੈਗੇ ਦੈਨ ਉੱਥੋਂ ਦੀ US ਤੋਂ ਕੈਨੇਡਾ ਸ਼ਿਪ ਹੁੰਦਾ ਹੈਗਾ ਜੀ ਤੇ ਬੇਸਿਕਲੀ ਹੁਣ ਜੇ US ਨੇ ਮੈਕਸੀਕੋ ਤੇ 10-20-25% ਟੈਰਿਫ ਲਾਤਾ ਔਨ ਦ ਪਾਰਟਸ ਇਟਸੈਲਫ ਤੇ ਜਿਹੜੇ ਵਹੀਕਲਸ ਤੇ ਉਹ ਪਾਰਟ ਯੂਜ਼ ਹੋਣਾ ਹੈਗਾ ਤੇ ਉਹ ਵਾਲਾ ਤੁਹਾਡੇ ਇੰਕਰੀਜ਼ ਹੋ ਜਾਣਾ ਈਜ਼ੀਲੀ ਪ੍ਰਾਈਸ ਤੇ ਔਨ ਦ ਅਦਰ ਹੈਂਡ ਜਿਵੇਂ ਤੁਸੀਂ ਕਿਹਾ ਕਿ ਵੀ ਕੈਨੇਡਾ ਵੀ ਟੈਰਿਫ ਤੇ ਔਨ ਟਾਪ ਆਫ ਦੈਟ ਜੇ ਪਾਰਟਸ ਦੇ ਪ੍ਰਾਈਸ ਵਧ ਗਏ ਜੇ US ਨੇ ਤੁਹਾਡਾ ਟੈਰਿਫ ਲਾਤਾ ਪਾਰਟਸ ਤੇ ਕੈਨੇਡਾ ਨੇ ਵੀ ਜੇ 20-25% ਵਹੀਕਲ ਤੇ ਲਾਤਾ ਜਿਹੜੇ US ਤੋਂ ਇੱਥੇ ਆਉਂਦੇ ਆ ਤੇ ਤੁਹਾਡੀ ਪ੍ਰਾਈਸ ਆਲਮੋਸਟ 35-40% ਵੱਧ ਜਾਣੀ ਹੈ ਵਹੀਕਲ ਦੀ ਪ੍ਰਾਈਸ which is too much. ਹੁਣ ਤੁਸੀਂ ਆ ਦੇਖ ਲਓ ਜਿਹੜਾ ਹੁਣ ਅੰਸ਼ ਨੇ ਕਿਹਾ ਸੀਗਾ ਹੁਣ ਆਪਣੀ ਬਹੁਤ ਮਸ਼ਹੂਰ ਗੱਡੀ ਹੈਗੀ ਹੈ it's the F-350. It is the workhorse. ਆ ਕੰਮ ਵਾਸਤੇ ਜਿਹੜੇ ਹੁਣ ਆਪਣੇ ਹੋਮ ਬਿਲਡਰਸ ਨੇ ਜਾਂ contractors ਨੇ ਜਿਹੜੇ ਕੰਸਟਰਕਸ਼ਨ ਕਰਦੇ ਆ they all look at the diesel engine to pull in order to do ਜਿਹੜਾ ਰੋਜ਼ ਦਾ ਕੰਮ ਆ ਉਹ ਕਰਨ ਵਾਸਤੇ ਉਹ ਆਪਣਾ ਡੀਜ਼ਲ ਇੰਜਨ ਭਾਜੀ ਆਪਣਾ ਓਕਵਿਲ 'ਚ ਪਾਰਟਸ ਅਸੈਂਬਲੀ ਹੁੰਦੀ ਹੈ ਬਟ ਉਹਦੀ ਜਿਹੜੀ ਪਾਰਟਸ ਅਸੈਂਬਲੀ ਹੈ ਉਹ 6 ਵਾਰੀ border cross ਕਰਦੀ ਹੈ 6 ਵਾਰੀ every time it goes back and forth from the Canadian borders from Oakville down to Michigan. ਹੁਣ ਤੁਸੀਂ ਹਿਸਾਬ ਲਾ ਲਓ ਅਗਰ ਹਰ ਵਾਰੀ ਹਰ ਗੇੜੇ 'ਚ ਹਰ ਗੇੜੇ 'ਚ ਅਗਰ ਟਾਇਰ ਲਾਤਾ then ਜਿਹੜੀ ਹੁਣ ਜਿਹੜੀ ਡੀਜ਼ਲ ਇੰਜਨ ਦੀ ਪ੍ਰਾਈਸ 'ਚ ਤੇ ਆਲਰੇਡੀ ਮਹਿੰਗਾਈ ਹੋਈ ਪਈ ਹੈ 10-11 ਹਜ਼ਾਰ ਦੀ ਸਿਰਫ ਇੰਜਨ ਆ ਅਗਰ ਉਹ ਹੁਣ 16-17,000 ਦੀ ਬਣ ਗਈ ਫਿਰ ਤਾਂ ਗੱਡੀ it becomes almost unattainable. Right. So throja ਜਿਹਾ ਪੰਗਾ ਪਿਆ ਹੋਇਆ and that is the reason why Donald Trump ਨੇ 90 days ਦੀ ਥੋੜੀ time ਲਿਆ ਹੋਇਆ ਕਿ pretty much ਉਹਨਾਂ ਨੂੰ automakers ਨੇ ਕਹਿੰਦੇ ਕਿ figure it out. ਤੁਹਾਡੇ ਕੋਲ 90 days ਹੈਗੇ to figure out ਕਿ ਕਿੰਦਾ ਤੁਸੀਂ ਸਾਰਾ ਕੁਝ ਇੱਥੇ ਅਮਰੀਕਾ 'ਚ ਬਣਾ ਸਕਦੇ ਹੋ. So is it easier ਕਿ ਤੁਸੀਂ ਇੱਕ ਪਲਾਂਟ ਬੰਦ ਕਰਕੇ ਤੁਸੀਂ US ਸ਼ਿਫਟ ਕਰ ਜਾਓ in 90 days? ਨਹੀਂ ਜੀ it's never easy. ਹੁਣ ਤੁਸੀਂ ਦੇਖੋ ਕਹਿੰਦਾ ਆਸਾਨ ਕੰਮ ਕਿ ਤੁਸੀਂ ਸਾਰਾ ਕੁਝ ਇੱਥੇ ਕਰ ਦਿਓ ਬਟ ਜਿਹੜੇ ਹੁਣ ਉਹ ਓਕਵਿਲ 'ਚ ਆਪਣੇ ਕੈਨੇਡੀਅਨ ਜਿਹੜੇ ਭੈਣ ਭਰਾ ਹੈਗੇ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਕੀ ਉਹਨਾਂ ਦੀ ਜੌਬ ਲਾਸ ਤਾਂ ਹੋਈ ਜਾਣੀ ਹੈ ਐਂਡ ਜਿਹੜੀ ਉੱਪਰ ਦੀ ਜਿਹੜੀ multi-million dollars ਉਹਨਾਂ ਨੇ ਸਪੈਂਡ ਕੀਤਾ ਉੱਥੇ ਫੈਸਿਲਿਟੀ ਸ਼ੁਰੂ ਕਰਨ ਨੂੰ to disembark that and bring it in ਉੱਥੇ ਵੀ ਕਿੰਨੀ ਕਾਸਟ ਹੋ ਜਾਂਦੀ ਹੈ right who's going to take care of that cost? That's right. ਤੁਸੀਂ ਕੁਝ ਐਡ ਕਰਨਾ ਲੇਬਰ ਕਾਸਟ ਵੀ ਤੁਹਾਡੀ ਹੁਣ ਜੇ ਇਹ ਚੀਜ਼ਾਂ ਕੈਨੇਡਾ ਆਪਾਂ ਬਣਾਉਣੀ ਸਟਾਰਟ ਕਰਦੇ ਕਿ ਵੀ ਲੇਬਰ ਬਹੁਤ ਜ਼ਿਆਦਾ ਮੇਨ ਚੀਜ਼ ਹੈਗੀ ਹੈ ਜਿਹਦੇ ਨਾਲ ਪ੍ਰਾਈਸਾਂ ਤੁਹਾਡੀਆਂ ਵੱਧ ਜਾਂਦੀਆਂ ਵਹੀਕਲ ਦੀਆਂ that's about it, right? ਇੱਕ ਪਰਸੋਂ ਅਸੀਂ ਖਬਰ ਸਾਂਝੀ ਕੀਤੀ ਸੀ ਆਪਣੇ ਸੁਣਨ ਵਾਲਿਆਂ ਦੇ ਨਾਲ F-150 ਦੇ ਉੱਤੇ ਸੀਗਾ ਕਿ ਇਹਦੀ ਹੁਣ ਜਿਹੜੀ ਸਪਲਾਈ ਉਹ ਘਟਦੀ ਜਾ ਰਹੀ ਆ ਤੇ ਟੈਰਿਫਾਂ ਦੇ ਕਰਕੇ ਫਿਰ ਜਦੋਂ ਹੁਣ ਨਵੀਂ ਸਪਲਾਈ ਆਏਗੀ ਉਹ ਬਹੁਤ ਮਹਿੰਗੇ ਹੋਣਗੇ Well, gee, ਬੜੇ ਪਪੂਲਰ ਗੱਡੀ ਹੈ it's the most popular car. For 50 years, the F-150 has been the best-selling vehicle in the world. The issue comes down to is this, because they don't understand. Well, America च बनी हुई है, इनु किथे supply chain दी, dabdi honi hai. But it's the parts. It all comes down to the parts. Agar parts are not available, agar parts nahi source kar sakde, jithe hun pehla hun supply chain apni hegi hai in order to access those parts. If those are becoming too expensive, then factory ki kare, they're going to start slowing down the production. And jadon they slow down the production ਉਹੀ ਗੱਲ ਹੋ ਜਾਣੀ ਹੈ ਜਿਹੜੇ ਹੁਣ ਆਪਣੀ ਪੈਂਡੈਮਿਕ 'ਚ ਹੋਈ ਸੀਗੀ ਗੱਡੀਆਂ are not as available and ਉਹਦਾ ਜਿਹੜੀ ਪ੍ਰਾਈਸ ਸੀਗੀ ਆਪਾਂ already ਦੇਖ ਚੁੱਕੇ ਹਾਂ
through the pandemic बहुत ਆਪਾਂ ਦੇਖ ਚੁੱਕੇ ਹਾਂ ਕਿ ਉਹ almost 15 ਜਾਂ 20,000 ਜ਼ਿਆਦਾ price increase ਹੋ ਗਈ right just because of that now when supply chain ਜਿਹੜੀ ਆਪਣੀ ਖੁੱਲੀ ਸੀਗੀ ਉਹ ਹੁਣ ਵਾਪਸ ਬੰਦ ਹੋਣ ਲੱਗੀ ਹੈ so that is going to come down to is the amount that is going to be available for the supply of the vehicle and ਜਦੋਂ supply ਘੱਟ that means there's less incentives there's less deals the only good thing right now that we have is ਆਪਣੀ ਜਿਹੜੀ interest ਆ ਉਹ ਹੁਣ ਘਟਣ ਲੱਗੀ ਹੈ so with that ਹੁਣ ਥੋੜਾ ਜਿਹਾ balance ਹੋਣ ਲੱਗਿਆ but still we don't know ਇੱਕ ਹੋਰ ਚੀਜ਼ ਇਹ ਹੈਗੀ ਹੈ ਜਿਹੜੀ ਕਿ ਵੀ ਨਾਰਮਲ ਆਪਣੇ ਕੰਜ਼ਿਊਮਰਸ ਨੂੰ ਪਤਾ ਨਹੀਂ ਹੈਗੀ ਅਜੇ ਕਿ ਵੀ ਪਿਛਲੇ 3-4 ਵੀਕਾਂ ਤੋਂ ਜਿਹੜੀਆਂ ਵੀ ਫੈਕਟਰੀ ਆਰਡਰਸ ਹੁੰਦੇ ਪਏ ਹੈਗੇ ਆ ਜਿਹੜੇ ਵਹੀਕਲ ਆਲਰੇਡੀ ਬਿਲਟ ਹੋ ਚੁੱਕੇ ਆ ਪਲਾਂਟਸ ਵਿੱਚ ਨਾਰਮਲੀ ਕੀ ਹੁੰਦਾ ਕਿ ਵੀ ਤੁਹਾਡੀ ਗੱਡੀ ਰੇਲ ਯਾਰਡ 'ਚ ਜਾਂਦੀ ਹੈਗੀ ਹੈ ਦੈਨ ਡੀਲਰਸ਼ਿਪਸ ਟਰੈਕਸ ਵੀ ਕਰ ਸਕਦੀਆਂ ਉਸ ਵਹੀਕਲ ਨੂੰ ਕਿ ਵੀ ਇੱਥੇ ਹੈਗਾ ਬਟ ਫੋਰਡ ਵਾਲਾ ਨੇ ਕੀ ਕੀਤਾ ਹੁਣ US ਤੋਂ ਅਲੱਗ-ਅਲੱਗ ਟਰੱਕਾਂ ਵਿੱਚ ਲੋਡ ਕਰਕੇ ਵਹੀਕਲ ਸਾਰੇ ਕੈਨੇਡਾ ਵਿੱਚ ਭੇਜਦੇ ਪਏ ਹੈਗੇ ਆ ਬਿਫੋਰ ਟੈਰਿਫਸ ਕਿ ਵੀ ਸਾਰੇ ਵਹੀਕਲ ਇੱਕ ਵਾਰੀ ਕੈਨੇਡਾ ਪਹੁੰਚ ਜਾਣ ਤੇ ਆਪਾਂ ਦੇਖ ਵੀ ਨਹੀਂ ਸਕਦੇ ਕਿੱਥੇ ਵੀ ਜੀ yes ਆਪਾਂ ਹੁਣ ਟਰੈਕ ਵੀ ਨਹੀਂ ਕਰ ਸਕਦੇ ਵਹੀਕਲ ਕਿੱਥੇ ਹੈ ਇਸ ਟਾਈਮ ਬਿਕੋਜ਼ ਉੱਥੇ ਇੱਕ ਵਾਰੀ ਟਰੱਕ 'ਚ ਚੜ ਗਿਆ ਦੈਨ ਇੱਥੇ ਹੀ ਕੈਲਗਰੀ ਸ਼ੋਅ ਅਪ ਹੁੰਦਾ ਫਿਰ ਇੱਥੇ ਆ ਕੇ ਜਾ ਦੈਟਸ ਇਟ so ਹੁਣ ਤੁਸੀਂ ਆ ਦੇਖ ਲਓ ਹੁਣ ਆਪਣੀ ਜਿਹੜੀ Mercedes dealership ਹੈਗੀ ਆ Country Hills Mercedes ਜੀ Mercedes has announced that they're going to absorb the cost of the 25% tariffs. So ਉਹਨਾਂ ਨੇ already step ਲੈ ਲਿਆ. Ford ਵਾਲੇ ਨੇ ਕੀ ਕੀਤਾ they've already made the steps as well. They announced it to all the Ford dealerships. ਸਾਨੂੰ ਵੀ ਆਪਣੀ meeting ਹੋਈ ਸੀਗੀ and they said that we have until the end of the month. ਜਿਨ੍ਹਾਂ ਨੇ ਹੁਣ factory order ਕਰਨੇ ਆ because ਹੁਣ supply ਹੈ ਨਹੀਂ ਅਗਰ ਹੁਣ showroom 'ਚ truck ਖੜੇ ਹੈ ਨਹੀਂ anybody who is looking at factory ordering their vehicle they are going to ensure that there's no price increase or price freeze kar denge they'll absorb the tariffs for a small period of time they can't do it forever right? But ajiri hun in order to protect the Canadian consumer to protect our own customers ਉਹਨਾਂ ਨੇ step ਕਦਮ ਚੁੱਕਿਆ ਕਿ until the end of April ਜਿਨ੍ਹਾਂ ਨੇ ਫੈਕਟਰੀ ਆਰਡਰ ਕਰਨਾ ਕਰ ਸਕਦੇ ਆ ਐਂਡ ਉਹਨਾਂ ਦੀ ਪ੍ਰਾਈਸ ਗਾਰੰਟੀ ਹੈਗੀ ਹੈ ਜੀ ਤੇ ਬਰਾੜ ਸਾਹਿਬ ਦੱਸੋ ਕਿ ਜਿਵੇਂ ਤੁਸੀਂ ਦੱਸਿਆ ਜੀ ਤੁਹਾਡੇ ਕੋਲ ਕਾਫੀ ਸਾਰੀਆਂ ਡੀਲਰਸ਼ਿਪਸ ਨੇ ਤੇ ਕਿਹੜੇ ਵਹੀਕਲਸ ਇੰਪੈਕਟ ਹੋ ਰਹੇ ਨੇ ਇਸ ਵੇਲੇ ਕਿ ਸਾਰੇ ਹੀ ਹੋ ਰਹੇ ਨੇ So whoever Canada has a good relationship with ਜਿਹੜੀ ਹੁਣ ਆਪਣੀ trade agreement ਰੱਖੀ ਹੋਈ ਹੈ those people are not being impacted ਹੁਣ ਜਿਹੜੀ ਆਪਣੀ ਹੁਣ Kia ਦੀ dealerships ਨੇ or manufacturing ਹੈਗੀ ਆ Hyundai ਦੀ ਹੈਗੀ ਆ even down to Acura ਜਿਹੜੀ ਹੁਣ ਗੱਡੀਆਂ ਉੱਥੇ overseas built ਹੁੰਦੀਆਂ and they have a direct route to Canada and they don't cross the US borders or have to travel in US ਉਹ ਗੱਡੀਆਂ protected ਨੇ so ਉਹਨਾਂ ਦੀ ਹਜੇ ਕੋਈ ਆਪਣੀ impact ਹੋਈ ਨਹੀਂ right impact although hoya jeri hon gadiyan apni hegian that are actually built in the US or cross the US or cross into the US border to get here right onna the impact hoy paya ਜੀ ਤੇ ਇਸ ਵੇਲੇ ਜਿਹੜੇ ਹੁਣ ਤੁਸੀਂ ਕੁਝ ਮਾਡਲਸ ਜਾਂ ਵਹੀਕਲ ਟਾਈਪਸ ਦੀ ਗੱਲ ਕਰ ਸਕਦੇ ਹੋ ਜਿਨ੍ਹਾਂ ਤੇ ਲੈਸ ਇਫੈਕਟ ਹੋਇਆ ਟੈਰਿਫਸ ਹਾਂਜੀ ਭਾਜੀ ਆਪਣੇ ਕੋਲ ਹੁਣ ਜਿਵੇਂ ਜਿਹੜੇ ਵੀ ਵਹੀਕਲ US ਦੇ US border cross ਨਹੀਂ ਕਰਦੇ ਹੈਗੇ ਜਿਵੇਂ ਕਿ ਵੀ ਆਪਣਾ ਬ੍ਰੋਂਕੋ ਸਪੋਰਟ ਤੇ ਮੈਵਰਿਕ ਆ ਦੋ ਨੇ ਡਾਇਰੈਕਟਲੀ ਮੈਕਸੀਕੋ ਤੋਂ ਕੈਨੇਡਾ ਵਿੱਚ ਐਂਟਰ ਹੁੰਦੇ ਹੈਗੇ ਅੱਛਾ ਜੀ ਰਾਈਟ ਤੇ ਜਿਵੇਂ ਬ੍ਰੋਂਕੋ ਸਪੋਰਟ ਹੈਗੀ ਹੈ ਦੈਟਸ ਲਾਈਕ ਵੈਰੀ ਪਪੂਲਰ ਵਹੀਕਲ ਕਿਉਂਕਿ SUV ਹੈਗੀ ਹੈ ਬਜਟ ਵਾਈਜ਼ 222 ਵੀਕਲੀ ਦੇ ਵਿੱਚ ਆ ਜਾਂਦੀ ਹੈਗੀ ਵਿਚ ਇਜ਼ ਵੈਰੀ ਕਾਸਟ ਫਰੈਂਡਲੀ ਸਾਰੇ ਜਿਹੜੇ ਫਸਟ ਟਾਈਮ ਬਾਇਰ ਹੁੰਦੇ SUV ਵਾਸਤੇ ਉਹ ਦੇਖਦੇ ਹੈਗੇ ਇਸ ਵਹੀਕਲ ਨੂੰ ਆ ਦੋ ਵਹੀਕਲਾਂ ਤੇ ਆਪਣਾ ਕੋਈ ਟੈਰਿਫ ਦਾ ਇਫੈਕਟ ਨਹੀਂ ਹੋਣਾ ਹੈਗਾ ਕੋਈ ਪ੍ਰਾਈਸ ਇਹਨਾਂ ਦੀ ਚੇਂਜ ਨਹੀਂ ਹੋਣੀ ਹੈਗੀ ਜੀ and ਉਹਨਾਂ ਦੀ ਜਿਹੜੀ parts ਨੇ those parts are directly coming into Canada so ਜਦੋਂ ਹੁਣ ਆਪਾਂ ਗੱਡੀ ਆਪਾਂ ਮੇਨਟੇਨੈਂਸ ਕਰਦੇ ਹਾਂ ਜਾਂ ਸਰਵਿਸਿੰਗ ਕਰਦੇ ਹਾਂ ਉਹਨਾਂ ਦੀ parts ਕੋਈ effect ਹੋਈ ਨਹੀਂ right all part the vehicles ਜਿਹੜੀ ਦੀ effect ਹੋਈ are those that are actually made in the US or brought in from the US. Now, hon karke, we don't know jado the retaliatory tariffs agar Canada ne pone onne announce kite hoye ke they're going to, but kado impact hone to what extent impact hone sanu ajapa pata nahi. जी ते
ਇਸ ਤੋਂ ਇਲਾਵਾ ਜਿਹੜੇ ਅਸੀਂ ਕਰਦੇ ਹਾਂ ਕਿ ਬਿਸਾਈਡਸ ਥੀਸ ਵਹੀਕਲਸ ਜਿਹੜੇ ਪ੍ਰਾਈਸਿਸ ਹੈਗੀਆਂ ਉਹਨਾਂ ਦਾ ਇੰਪੈਕਟ ਹੋਣਾ ਆ ਹਾਊ ਆਰ ਟੈਰਿਫਸ ਅਫੈਕਟਿੰਗ ਦੀ ਕਾਸਟ ਐਂਡ ਅਵੇਲੇਬਿਲਿਟੀ ਆਫ ਪਾਰਟਸ ਐਂਡ ਸਰਵਿਸਿਜ਼ ਜਿਹੜੀਆਂ ਐਗਜ਼ਿਸਟਿੰਗ ਓਨਰਸ ਨੇ ਉਹਨਾਂ ਦੇ ਵਾਸਤੇ So that's the real issue. So ਗੱਡੀਆਂ ਦੀ prices are going to increase. That's just going to happen. That's ਸਾਨੂੰ ਵੀ ਪਤਾ. But what about those people ਜਿਨ੍ਹਾਂ ਕੋਲੇ already ਗੱਡੀਆਂ ਹੈਗੀਆਂ that are not looking at upgrading, not looking at trading in, ਜਿਨ੍ਹਾਂ ਨੇ ਨਹੀਂ acquire ਕਰਨੀ? They need to maintain their cars, right? And that's where ਮਹਿੰਗਾਈ ਹੋਈ ਜਾਣੀ ਹੈ. As parts are redistributed or the supply chains are looked upon being built in America and brought into Canada, and Nagar, the Canadians have their retaliatory tariffs, those prices are going to increase. Jadon tak aap ਤੁਸੀਂ simple oil change ਵੀ ਕਹਿ ਦੋ ਜਿਹੜੇ filters ਹੋਣੇ ਨੇ ਜਿਹੜੀ oil ਹੋਣੀ ਹੈ those are all going to be impacted. So a normal oil change at the $120 $150 ਸੀਗਾ now can go up to like $200 just for a simple oil change. It's going to become very, very expensive. So one of the things ਜਿਹੜੇ ਹੁਣ ਕਦਮ ਆਪਾਂ ਚੁੱਕੇ ਆ right through our service department, we have already told all of our service advisors ਜਿਹੜੇ ਹੁਣ ਆਪਣੇ customers ਆਉਂਦੇ ਆ ਭੈਣ ਭਰਾ ਆਉਂਦੇ ਆ we are letting them know that you can purchase a maintenance package and we're going to do it at zero dealer markup. Going markup nahi, it's at cost. And this is only to protect our customers and to show the longevity. Okay, we're with you in this. And ਜਦੋਂ ਹੁਣ maintenance package purchase ਕਰ ਦਿੰਦੇ ਆ those maintenance packages are honored by Ford Motor Company. Okay. ਉਹਨਾਂ 'ਚ you have all the servicing that is necessary for the vehicle prepaid in that maintenance package. Meaning ਜਿਹੜੇ ਹੁਣ ਅੱਜ ਦੀ cost ਹੈਗੀਆਂ ਨੇ is based on that cost. ਜੀ ਜਿਹੜੇ ਹੁਣ cost ਵਧਣ ਗਈਆਂ the Ford Motor Company themselves are going to be paying the difference. So that's one of the things that we've done right up front. ਤੇ ਇੱਕ ਹੋਰ ਬਰਾੜ ਜੀ ਕੁਐਸਚਨ ਆ ਸਾਡੇ ਲਿਸਨਰਸ ਨੇ ਭੇਜਿਆ ਰਮਨ ਇਹਨਾਂ ਦਾ ਨਾਮ ਹੈ ਇਹ ਕਹਿੰਦੇ ਕਿ ਮੈਂ ਲਾਸਟ ਈਅਰ ਆਪਣੀ ਗੱਡੀ ਬੁੱਕ ਕਰਾਈ ਸੀ ਇਨ ਸੈਪਟੈਂਬਰ 24 ਅਜੇ ਤੱਕ ਉਹ ਡਿਲੀਵਰ ਨਹੀਂ ਹੋਈ ਪਰ ਹੁਣ ਜਦੋਂ ਡਿਲੀਵਰ ਹੋਏਗੀ ਉਹਦੀ ਪ੍ਰਾਈਸ ਦੇ ਉੱਤੇ ਅਸਰ ਪਾਏਗਾ Ramanji, if you've ordered a vehicle last year, it should be protected. Now, ਤੁਸੀਂ ਕਿਹੜੀ ਗੱਡੀ ਤੁਸੀਂ book ਕੀਤੀ ਹੈ and ਕਿੱਥੋਂ ਕੀਤੀ ਹੈ, that's very, very important to find out. ਜੀ ਜਿਹੜੇ ਹੁਣ when ਤੁਸੀਂ agreement sign ਕੀਤੀ, keep your paperwork close and make sure you get updates from the dealer ਕਿ ਮੇਰੀ ਗੱਡੀ serialize ਹੋਈ ਹੈ, what's my VIN number, ਕਿੱਥੇ ਤੱਕ ਆਪਣੀ order ਸ਼ੁਰੂ ਕੀਤੀ ਹੈ, has it been cancelled, has it been picked up. These things are very important. ਜੀ ਜਦੋਂ serialization ਹੁੰਦੀ ਹੈ, that is just to you as a consumer. And ਉਹਤੇ ਫਿਰ ਤੁਸੀਂ ਗੱਡੀ ਨੂੰ track ਵੀ ਕਰ ਸਕਦੇ ਕਿ ਕਿੱਥੇ ਤੱਕ ਆਈ ਪਈ ਹੈ. Most manufacturers honor the prices that they sign on. ਜਿਹੜੀ sign ਕੀਤੀ ਹੋਈ ਹੈ ਉਹ honor ਕਰਦੇ ਆ. ਅਗਰ dealership ਨਹੀਂ ਕਰਦੀ then that's a different matter. Then it comes down to ethics. ਜੀ ਬਿਲਕੁਲ ਠੀਕ ਹੈ ਤੇ ਇਹਦੇ ਵਿੱਚ ਲਿੰਕਨ ਗੱਡੀਆਂ ਵੀ ਸ਼ਾਮਲ ਨੇ ਜੀ ਜਿਹੜੇ ਟੈਰਿਫਸ ਵਾਲੇ ਇੰਪੈਕਟਡ ਨੇ Yes, ਹੁਣ ਜੀ Lincoln ਦੀ ਜਿਹੜੀ ਆਪਣੀ ਗੱਡੀਆਂ ਹੈਗੀਆਂ they are US built except for one. One is actually built in China, assembled in China, manufactured in China, and then and imported overseas into Canada and into the States. ਜਦੋਂ ਤੱਕ ਆਪਣੀ ਆਪਣੀ relationship ਜਾਣਨਾ ਪੱਕੇ ਹੈਗੇ ਆ then those won't be impacted. But ਹੁਣ ਜਦੋਂ ਦਬਾਅ ਕੀਤੀ ਹੋਈ ਹੈ Donald Trump ਨੇ on American made, we don't know if he's going to allow those vehicles to come into the US. ਹੁਣ ਤੁਸੀਂ ਆ ਵੀ ਦੇਖ ਲਓ ਜਿਹੜੇ ਹੁਣ ਆਪਣੀ Canadian markets ਨੇ we only make up 10% of the population. And so it has to be feasible for the manufacturer itself ਕਿ ਅਗਰ ਉਹਨਾਂ ਨੇ ਗੱਡੀ ਭੇਜਣੀ ਹੈ ਅਗਰ by ship by water ਉਹਨਾਂ ਨੇ ਭੇਜਣੀ ਹੈ ਉਹਨਾਂ ਨੂੰ ਕੋਈ business plan ਹੈਗਾ in order to sustain that, because if there's only 10% of the market it may not be profitable. It might not make sense for them to continue making that model and distributing it to North America. So one of the things that we might be able to, what we might see is a lot of brands or a lot of makes, nameplates of vehicles might be discontinued. Oh. ਤੇ ਤੁਸੀਂ ਕੀ ਰਿਕਮੈਂਡ ਕਰਦੇ ਹੋ ਬਾਇਰਸ ਨੂੰ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੁਣ keeping all these things in view? ਭਾਜੀ ਫੋਰਡ ਵਾਲਿਆਂ ਨੇ ਵੀ ਸਾਨੂੰ
ਆਲਮੋਸਟ ਐਂਡ ਆਫ ਦਿਸ ਮੰਥ ਦਿੱਤਾ ਆ ਜੀ। ਕਿ ਵੀ ਜਿਹੜੇ ਤੁਹਾਡੇ ਕਲਾਇੰਟਸ ਹੈਗੇ ਆ ਉਹਨਾਂ ਨੂੰ ਦੱਸੋ ਇਫ ਦੇ ਵਾਂਟ ਟੂ ਪੁੱਟ ਅ ਆਰਡਰ ਉਹਨਾਂ ਦੀ ਪ੍ਰਾਈਸ ਫਰੀਜ਼ ਹੋ ਜੂਗੀ ਬਟ ਜਿੰਨਾ ਕੁ ਵੀ ਡਿਲੇ ਕਰ ਸਕਦੇ ਹੈਗੇ ਆਪਾਂ ਦੇ ਆਰ ਟਰਾਈਂਗ ਟੂ ਹੈਲਪ ਦ ਕਸਟਮਰ ਕਿ ਵੀ ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮਾੜਾ ਮੋਟਾ ਡਿਲੇ ਹੋ ਗਿਆ ਇਟਸ ਓਕੇ ਬਟ ਐਟ ਦ ਐਂਡ ਆਫ ਦ ਡੇ ਇਹਨਾਂ ਨੇ ਪ੍ਰਾਈਸ ਇੰਕਰੀਜ਼ ਕਰ ਹੀ ਦੇਣੀ ਹੈਗੀ ਹੈ ਇਹਨਾਂ ਨੇ ਕਰਨੀ ਹੈ ਰਾਈਟ ਸੋ ਜਿਹੜੇ ਵੀ ਵਹੀਕਲ ਦੇਖਦੇ ਪਏ ਹੈਗੇ ਆ ਕਿ ਵੀ ਉਹਨਾਂ ਨੇ ਇੱਕ ਡਿਸੀਜਨ ਬਣਾਉਣਾ ਵਾ ਰਾਈਟ ਜੇ ਤੁਸੀਂ ਐਟ ਦਿਸ ਮੋਮੈਂਟ ਤੁਹਾਨੂੰ ਵਹੀਕਲ ਨਹੀਂ ਚਾਹੀਦਾ ਫੈਕਟਰੀ ਆਰਡਰ ਪਲੇਸ ਕਰ ਲਓ 2-3 ਮਹੀਨੇ ਬਾਅਦ ਤੁਹਾਡਾ ਵਹੀਕਲ ਆ ਜਾਏਗਾ ਉਹ ਵੀ ਤੁਹਾਡੀ ਪ੍ਰਾਈਸ ਫਰੀਜ਼ ਆ ਬਟ ਜੇ ਬਾਏ ਹੀ ਕਰਨਾ ਵਾ ਇਟਸ ਬੈਟਰ ਜਿਹੜੀ ਇਨਵੈਂਟਰੀ ਹੈਗੀ ਹੈ ਸਟਾਕ ਵਿੱਚ ਜਿੰਨੇ ਵੀ ਵਹੀਕਲ ਹੈਗੇ ਆ ਸਟਾਕ ਵਿੱਚ ਉਹ ਵਾਲੇ ਸਾਰੇ ਗੁੱਡ ਹੈਗੇ ਉਹਨਾਂ ਤੇ ਕੋਈ ਟੈਰਿਫ ਨਹੀਂ ਹੈਗਾ ਵੀ ਉਹਨਾਂ 'ਚ ਜਾ ਕੇ ਕੋਈ ਚੋਇਸ ਵਧੀਆ ਲੱਗਦੀ ਹੈਗੀ ਵਹੀਕਲ ਲੈ ਲਓ ਅਦਰਵਾਈਜ਼ ਮਾੜਾ ਮੋਟਾ ਜੇ 3-4 ਵੀਕ ਬਾਅਦ ਆਪਣੀ ਡਿਲੇ ਹੋ ਜਾਂਦੀ ਹੈਗੀ ਹੈ ਦੈਨ ਜਿਹੜਾ ਰਸ਼ ਹੁੰਦਾ ਫਿਰ ਤੁਹਾਡੇ ਕੋਲ ਆਪਸ਼ਨ ਵੀ ਘੱਟ ਜਾਂਦੀ ਹੈਗੀ ਹੈ ਤੇ ਤੁਹਾਡੀ ਰੀਬੇਟਸ ਵਗੈਰਾ ਡਿਸਕਾਊਂਟਸ ਵਗੈਰਾ ਵੀ ਘੱਟ ਜਾਂਦੀ ਹੈਗੀ ਜੀ ਰਾਈਟ And Ansh, that you're absolutely true. Right now, hun to see how to advertisement adek okay, tariff sale and whatnot. Tika, it creates this kind of situations always creates panic. But Rishi, you know me for years now. I'm not a person that ever tries to make anybody panic. I always say ke thande dimag naal understand all the information and all the hisab na ਤੁਸੀਂ ਕਦਮ ਚੁੱਕੋ because this is your hard-earned money ਥੋੜੇ ਪੈਸੇ ਨੇ and you make the right decisions. Don't do anything that is in a rush. ਪੈਨਿਕ ਚ ਹੋ ਕੇ ਕੁਝ ਨਾ ਕਰੋ. No, don't. Understand ke what models you're looking at. Kinda ਤੁਸੀਂ ਗੱਡੀਆਂ what you're going to be using it for and then look at the maintenance side too. ਕਿ ਕਿੱਥੇ ਆਪਣੀ ਗੱਡੀ ਕਿੰਨੀ ਮੇਨਟੇਨ ਹੋਣੀ ਹੈ all the way down to fuel prices. ਕਿ ਹੁਣ ਜਿਹੜੀ ਆਪਣੀ ਪ੍ਰੀਮੀਅਮ ਫਿਊਲ ਦੀ ਹੈਗੀ ਹੈ ਉਹ ਸਾਰੀ ਕਾਸਟ ਵਧਾਈ ਜਾਂਦੀ ਹੈ ਜੀ so what can you get the most of right now and are protected. ਤੇ ਅੰਸ਼ ਜੀ ਅਖੀਰ ਚ ਕੀ ਕਹਿਣਾ ਚਾਹੋਗੇ ਤੁਸੀਂ ਭਾਜੀ ਇਹੀ ਚੀਜ਼ ਹੈ ਕਿ ਵੀ ਪ੍ਰਾਈਸ ਵਧਣੇ ਹੈਗੇ ਆ ਰਾਈਟ ਇੱਕ ਵਾਰੀ ਤੁਸੀਂ ਹਜੇ ਜੇ ਕੁਛ ਨਹੀਂ ਕਰਨਾ ਸਲਾਹ ਲੈਣੀ ਹੈਗੀ ਆ ਇਫ ਯੂ ਗਾਇਜ਼ ਵਾਂਟ ਟੂ ਟਾਕ ਤੁਸੀਂ ਕੰਟਰੀਜ਼ ਆ ਕੇ ਸੁਜੈਸ਼ਨਸ ਵਗੈਰਾ ਲੈ ਸਕਦੇ ਹੈਗੇ ਹੋ ਸਾਡੀ ਜਿਹੜੀ ਮੇਨਟੇਨੈਂਸ ਪੈਕੇਜ ਜਿਹੜੇ ਹੈਗੇ ਜਿਵੇਂ ਭਾਜੀ ਨੇ ਦੱਸਿਆ ਹੈਗਾ ਵਿਦਆਊਟ ਨੋ ਪ੍ਰਾਈਸਿੰਗ ਕਿ ਵੀ ਕੋਈ ਉਸ 'ਚ ਪ੍ਰੋਫਿਟ ਮਾਰਜਿਨ ਨਹੀਂ ਹੈਗਾ ਦ ਰੀਜ਼ਨ ਆਪਾਂ ਇਹ ਚੀਜ਼ ਪ੍ਰੋਵਾਈਡ ਕਰਦੇ ਹੈਗੇ ਆ ਕਿ ਵੀ ਇਨ ਦ ਫਿਊਚਰ ਸਾਰੇ ਪ੍ਰੋਟੈਕਟਿਡ ਰਹਿਣ ਕਿਉਂਕਿ ਸਾਡੇ ਕੋਲ ਬਹੁਤ ਜ਼ਿਆਦਾ ਆਲਰੇਡੀ ਕਲਾਇੰਟਲ ਬੇਸ ਹੈਗਾ ਵਾ ਸਰਵਿਸ ਤੇ ਉਹਨਾਂ ਨੂੰ ਕੋਈ ਇਫੈਕਟਿਵ ਨਾ ਹੋਏ ਅਦਰਵਾਈਜ਼ ਫਿਰ ਕਲਾਇੰਟਸ ਕਹਿੰਦੇ ਹੈਗੇ ਆ ਕਿ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਹੈਗਾ ਰਾਈਟ ਸੋ ਬਟ ਇਟਸ ਅ ਗੁੱਡ ਟਾਈਮ ਕਿ ਵੀ ਇਹ ਚੀਜ਼ਾਂ ਬਾਰੇ ਦੇਖੋ ਸਰਚ ਕਰੋ ਨੰਬਰਸ ਕਿ ਵੀ ਹਾਂ ਜੇ ਤੁਹਾਡਾ ਕੋਈ ਪਲਾਨ ਹੈਗਾ ਵਹੀਕਲਸ ਵਗੈਰਾ ਲੈਣ ਦਾ ਇਨ ਫਿਊਚਰ ਵੀ ਜਾਂ ਕੋਈ ਜੇ ਫਰੈਂਡਸ ਫੈਮਿਲੀ ਵੀ ਹੈਗੇ ਆ ਉਹਨਾਂ ਨਾਲ ਗੱਲ ਕਰਕੇ ਦੇਖੋ ਕਿ ਵੀ this is probably the right time to actually look and go through all those kind of things. It's true. And to add to that, ਜਿਹੜੀ ਹੁਣ ਆਪਾਂ ਅਗਰ ਗੱਡੀ ਆਪਾਂ ਅੱਜ ਲੈਂਦੇ ਵੀ ਆ I would urge you to take a look at the different warranty packages or maintenance packages, the extended warranty hundia, because that's going to protect you for 6, 7, 8 years. Jithe tak apni kich ho sakdi hai. At least just like how you lock in a mortgage for 5 years. Yes. To know pata ke at least next 5, 6, 7 salan wase thodi jiri warranty hegi hai, all that thonu cost nahi pena. ਜੀ you know what I mean ਜਿਹੜੀ ਹੁਣ ਮੇਨਟੇਨੈਂਸ ਹੈਗੀ ਆ ਉਹਦਾ ਤੁਹਾਨੂੰ ਇਫੈਕਟ ਨਹੀਂ ਹੋਣਾ and ਉਹ ਜਿਹੜੀ ਪੈਕੇਜਸ ਹੈਗੀਆਂ ਨੇ you can put into your payments ਜੀ and right now ਜਿਹੜੀ ਹੁਣ ਆਪਣੇ interest rates ਹੈਗੇ ਨੇ we have 0%. We got 1.99%. Very, very low interest rates. Apa hon kinne saal ho gaya apa dekhi nahi. Right? Yeah. In order to put those warranties and maintenance into your plan and make sure you're protected. So at least thanu aata pata hega ke kal da sanu pata nahi but aj di planning jehdi hegi hai oh apa kar sakde hain to protect ourselves for the future. ਜੀ ਬਹੁਤ ਮਿਹਰਬਾਨੀ ਅੰਸ਼ ਤੁਹਾਡਾ ਵੀ ਬਹੁਤ ਧੰਨਵਾਦ ਥੈਂਕ ਯੂ ਬਰਾੜ ਸਾਹਿਬ ਥੈਂਕ ਯੂ ਵੈਰੀ ਮਚ ਫॉर ਜੁਆਇਨਿੰਗ ਅਸ ਥੈਂਕ ਯੂ ਜੀ